स्नेहा धीर सांझा पंजाब टीवी कई बार आम है ना पब्लिक पब्लिक का जाम आम तौर पे जब खारी है उन्होंने तो करांगे नहीं आम आम जो पब्लिक है उन सेफ्टी है जिन्हें जिन्हें भी उन्हें साढ़े रेंज चाहिए चलान बात बात कर रहे हैं जिन्हें कोरोना फैल रहा है जिन्हें पता बहुत बात बात चलान कर रहे हैं जिनको टेम्पू लो बंदा बैठा है ना माफ पाया फिर वो लोग क्यों चलान कर देंगे उन्हें कुछ दे क्यों दे और सामने देखो खुद देखो कि डीसी साहब ने क्या जिन्हें जिन्हें मर्जी हुए जिन्हें मास्क का चलान करो वगैरह ठीक है लगे ये 500 रुपये जुर्माना है नहीं जे वो पंजी चलान नहीं करेंगे वो पोलो पर देंगे ठीक है तो अज दिन लोगों को मैसेज दोगे जिमें चलो ठीक है जी थोड़ा फर्क पा के चलो जी जिमें रात के 9 बजे कर्फ्यू लग गया लोगों ने कहता कि बाहर ना निकलो जो बाहर निकल गए उन्होंने चलान होने वगैरह कानूनी कार्रवाई करा जी कोई लापरवाही हर एक दुकानदार वगैरह हर कोई कर रहा कोई नहीं सारे अपडेट हो रहे हैं दिन ब दिन और भाजी इन्होंने उन्होंने रूल आते हैं कि 9 बजे तो बाद जब निकलेगा वो चलान किया जाएगा ठीक है प्रधानमंत्री ने खुद कहा कि भी उन्होंने कहा कि अपनी सेफ्टी खुद रखो ठीक है अपनी सेफ्टी रखो लोगों की सेफ्टी की रखोगे अपनी सेफ्टी थोड़ी रखते अपने सैनिटाइजर लगे ने गन लगी है बिल्कुल जेड़ा कस्टमर आता चेक होंगे फिर ही अंदर एंटर होंगे और भाई भी अपनी सेफ्टी की हुई है बाकी जो पब्लिक है उन्होंने की देंगे जिन्हें माफी पाए होंगे नहीं आप उपर चढ़े नहीं लेंगे जी दुकान से नहीं चढ़ा मगर मैं दूसरी गल पूछना इन्हें संडे को सिर्फ ठेके खुले होंगे दुद्ध की दुकाना खुली होनी बाकी सारी दुकाना बंद बाकी कारोबार नहीं चलते और ना कोरोना हट जाएगा नहीं फर्क तो पै गया ਤੁਹਾਨੂੰ ਭਾਅ ਜੀ ਜਿੱਥੇ 20 ਬੰਦੇ ਕੰਮ ਕਰਦੇ ਉੱਥੇ 3-4 ਕਰਦੇ ਪਏ ਕਾਰੋਬਾਰ ਹੈਗੇ ਨਹੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਕਾਰੋਬਾਰ 'ਚ ਬਿਲਕੁਲ ਨਹੀਂ ਹੈਗੇ ਜੀ ਬਹੁਤ ਦੇਖੋ ਸਾਰੀ ਮਾਰਕੀਟ ਠੰਡੀ ਪਈ ਹੋਈ ਹੈ ਕੀ ਕਰ ਸਕਦੇ ਹਾਂ ਸਾਰਿਆਂ ਦੇ ਨਾਲ ਹੀ ਹੈ ਜੀ ਹੁਣ ਲੋਕਾਂ ਨੂੰ ਕੀ ਮੈਸੇਜ ਦੋਗੇ ਅੱਜ ਦਾ ਦਿਨ ਲੋਕਾਂ ਨੂੰ ਇਹੀ ਮੈਸੇਜ ਦੇਵਾਂਗੇ ਜੀ ਆਪਣੀ ਸੇਫਟੀ ਰੱਖੋ ਬੋਲੋ ਥੋੜ੍ਹੀ ਛੋਟੀ ਮੋਟੀ ਕੋਈ ਵੀ ਮਤਲਬ ਕਿ ਜਿਵੇਂ ਰੁਮਾਲ ਵਗੈਰਾ 2-4 ਮਿੰਟ ਵੀ ਆਪਾਂ ਲਾਉਂਦੇ ਹਾਂ ਫਿਰ ਨਾਲ ਹੀ ਪਾ ਲਓ ਮਤਲਬ ਕਿ ਇਹ ਨਾ ਸੋਚੋ ਕਿ ਚੱਲ 2-4 ਮਿੰਟ ਰੁਕ ਕੇ ਪਾਉਂਦੇ ਹਾਂ ਜਾਂ ਮਾਸਕ 2-4 ਮਿੰਟ ਰੁਕ ਕੇ ਪਾਉਂਦੇ ਹਾਂ ਉਹਦੇ ਨਾਲ ਕੋਈ ਵੀ ਲਾਪਰਵਾਹੀ ਜਿਹੜੀ ਹੱਦ ਦੀ ਮਾੜੀ ਹੈ ਡੀਸੀ ਸਾਹਿਬ ਨੇ ਇਹਨਾਂ ਨੇ ਕਹਿੰਦੇ ਜਿਹਨੇ ਮਾਸਕ ਨਹੀਂ ਪਾਇਆਗਾ ਉਹਦੀ ਦੁਕਾਨ ਦਾ ਵੀ ਚਲਾਨ ਹੋਗਾ ਬੰਦੇ ਦਾ ਵੀ ਚਲਾਨ ਹੋਏਗਾ ਬਿਲਕੁਲ ਜੀ ਉਹ ਕਹਿੰਦਾ ਜੇ ਖਬਰ ਲੱਗਦੀ ਉਦੋਂ ਤਾਂ ਚਲਾਨ ਹੁੰਦੇ ਆ ਮੈਂ ਤੁਹਾਨੂੰ ਅਸਲ ਇਹ ਕਹਿੰਦਾ ਕਿ ਮਾਸਕ ਪਾ ਕੇ ਰੱਖੋ ਜੀ ਜੀ ਥੈਂਕ ਯੂ ਜੀ ਓਕੇ ਅਰੇ ਉਹ ਸਰਕਾਰ ਦੀ ਮਰਜ਼ੀ ਹੈ ਜੀ ਵੇਖੋ ਜੀ ਉਹ ਸਰਕਾਰ ਨੂੰ ਆਪਣਾ ਵੇਖਣਾ ਸਭ ਕੁਝ ਵੇਖਣਾ ਸਰਕਾਰ ਨੇ ਦੁਕਾਨਾਂ ਦੇ ਵੇਖੋ ਜੀ ਜਿੰਨਾ ਲੋਕਾਂ ਭਰੇ ਕਰਨਗੇ ਇੱਕ ਦੂਜੇ ਨੂੰ ਬਚਾ ਕਰਨਗੇ ਆਪਣੇ ਇੱਕ ਦੂਜੇ ਨੂੰ ਦੂਰ ਰਹਿਣਗੇ ਉਹਨਾਂ ਹੀ ਫਾਇਦਾ ਸਾਨੂੰ ਵੀ ਫਾਇਦਾ ਅਤੇ ਸਰਕਾਰ ਨੂੰ ਵੀ मगर कई सेफ्टी कई मासी पाए कि देश के दुश्मन लैके ने नहीं वो तो वेखो जी चाहिए साढ़े समाज में चाहिए एक दूजे वेखो बीमारी इन्नी करोना इन्ना फैलता पे है ये सानू सारे एक दूजे मतलब नुकसान हो रहा है ना साढ़े समाज में नुकसान हो रहा है सब नु दिक्कत हो रही है पुलिस वाले दिक्कत हो रही है डॉक्टरों को दिक्कत हो रही है जिन्हें मरीज बदल गए उन्हें दिक्कत हो रही है सबनों जे अं अपना बचाव करांगे उन्ना अगला सब का बचाव होगा और अपने बचाव ही सब का बचाव है सर मैंने की गल पूछना इन्हें तुम मैं ਦੇਖੋ ਜੀ ਸੰਡੇ ਨੂੰ ਸਾਰੀਆਂ ਦੁਕਾਨਾਂ ਬੰਦ ਹੋਣਗੀਆਂ ਕਰਿਆਨੇ ਸਾਰੀਆਂ ਬੰਦ ਹੋਣਗੀਆਂ ਕੋਈ ਵੀ ਦੁਕਾਨ ਨਹੀਂ ਖੁੱਲੀ ਹੋਏਗੀ ਠੀਕ ਹੈ ਅੱਗੇ ਕਾਰੋਬਾਰ ਨਹੀਂ ਹੈਗਾ ਕੋਈ ਕੰਮਕਾਰ ਨਹੀਂ ਹੈਗਾ ਕਿ ਇੰਨਾ ਕਰੋਨਾ ਹਟ ਜਾਏਗਾ ਨਹੀਂ ਹਟੇਗਾ ਤਾਂ ਬਚਾਅ ਤਾਂ ਕਰਨਾ ਚਾਹੀਦਾ ਨਾ ਦੇਖੋ ਜੀ ਬਚਾਅ ਤਾਂ ਕਰਨਾ ਚਾਹੀਦਾ ਜਿੰਨਾ ਹੋ ਸਕਦਾ ਸਰ ਜਿੰਨਾ ਹੋਏਗਾ ਬਚਾਅ ਅਪਲਾ ਕਰਨਾ ਚਾਹੀਦਾ ਸਰ ਲਾਸਟ ਵੀ ਲੋਕਾਂ ਨੂੰ ਕੀ ਮੈਸੇਜ ਦਿਓਗੇ ਇਹ ਹੋਏਗੀ ਆਪ ਵੱਧ ਤੋਂ ਵੱਧ ਇੱਕ ਦੂਜੇ ਦਾ ਦੂਰ ਹੋ ਬਚਾਅ ਕਰੋ ਆਪਣਾ ਬਸ ਇਹ ਕੋਈ ਮੈਸੇਜ ਹੈਗਾ ਥੈਂਕ ਯੂ ਸਰ लॉकडाउन लगा कि कोरोना अजे तक नहीं गया हूँ इन्हें सरकार ने कहता कि रात 9 बजे तो बाद जो बंद चलाने का संडे पूरा कर्फ्यू लगाता गया फिर
तीन दुकाना खोली लगियां दुध वाली ठेके दवाई वाली भाजी उदो करोना नहीं फैलेगा बाकी जो चार महीने हो गए कोई कारोबार काम कर नहीं है मगर तुम खुद ही जानते हो गए तो करोना इन्ना हर जगह बाकी दुकाना बंद करके ये बारे की कहना चाहते हो करोना तो जे करोना है तो फिर तो सगा ही है जो दुकाना बंद करा सारिया बंद करो या तो फिर सारिया ना बंद करो भाजी जी सरकार ठेके खोलने का की फायदा है कोई करोना हट जाएगा मैंने दसो ना सरकार ने फिर ठेके खोलने का सरकार को पैसे मिलते हैं कमाई होगी सरकार की वो ठेके बंद नहीं हो सकते मगर जो रात 9 बजे बाद कर्फ्यू लगाता गया कि कोई बाहर निकले चलाना जिन्हें मास्क पाया वो चला डीसी साहब ने कहता जो दुकानदार ने चलान जिन्हें मास्क नहीं पाया वो दुकान पूरा चला जो बंदा फटिया गया कुछ किया बारे की कहना चाहते हो ये तो सरकार की एक हैगी है ना भी सेफ्टी करने वास्ते सरकार ने कहा कि मास्क पा के रखो अपने आप में सेफ रहो सेफ स्टे होम रहो इस चीज़ ना ही कुछ कर सकते जो करोना है वह तो है ही है सेफ्टी तो करनी पैनी भाई भी अपनी सेफ्टी कई बंदे जिते मास्क नहीं पाया तुम खुद देख सकते हो कल कल यो खबर लगे मास्क तो बिना वो तुम चलान अपने पा लेना मगर तुम खुद ही समझ आ रहे हो जे कोई आंदा कि अपनी सेफ्टी रखिए लोगों की सेफ्टी क्यों नहीं करते अभी सारे ने सेफ्टी रखी है सारे मास्क पाए खुद देखते पे हो तुम खुद सामने देखते पे जब बाहर नहीं देखते पे मास्क पा के खुद देख लो कि मास्क पाया तो चल कल करोना फैले जुम्मे सरकार ही तुझी हो गए जिसे करोना होगा वो तो फैले फैलना फिर सरकार के दुश्मन है ना फिर मास्क पा के रखो यार सारे भाई तो मैं डीसी बाइबल सुनी सुन के देखो वो कह रहे हैं जिन्होंने मास्क नहीं पाए उन्हें दुकाना चलान और बंदे चलान जी या तो वह दो चलान नहीं मेरे सारे बंदे ने मास्क पाया तो खुद चेक कर मास्क पा के दुकान पे तो खुद जानते पे हां जी सब पा रहे हैं मास्क आज तक फिर दो ने कई बंदे ने मास्क नहीं पाए कल कोरोना फैल गया तो जिम्मेवार कौन रहेगा कल कोरोना फैल गया ना पाएगा तो वो जिम्मेवार वही होएगा हूं किसी साहब ने कहा जिन्हें देखो ये मास्क नहीं पाएगा उन्होंने 20,000 का जुर्माना आएगा सरकार ने मैं सवेरे जो तुरना घरों तुरना वा मां जाके अपनी सेफ्टी की अपनी शरीर में कोई चीज नहीं मैं निकी गल करना चाहना जिन्हें सरकार ने रात 9 बजे कर्फ्यू लगाता गया ठीक है बाद चलाने का बगैर संडे को पूरा कर्फ्यू लगाता गया दुकाना खुलन गए ठेके खुलन गए ठीक है दुधा दुकान खुले दवाइया नहीं खुलन गया तो भाजी ठेके खुले बाकी दुकाना क्यों नहीं खुलन गया इन्हें करोना नहीं फैलेगा ये मॉल में कहते 20 बंदे होने चाहिए ये बसा में गोलियां सवारी जानी है मैंने उन्होंने मना करना चाहिए सरकार ये बोलना नहीं गवर्नमेंट को कि जेडे बोलिए तो टैक्स लेना वा ठेके से बोलना भी ठेके रात 2-12 बजे तक खुले रहते हैं 8:30 बजे हो गया टाइम मेरी गल सुन तुम आज भी मैं किसी की गल कर तुम जाके देख लो ठेके से रात 9 बजे जाके उन्होंने दियो कि समान दे दो उतने मिल जाएगा अज का दिन लोगों को की मैसेज दे भाई अज का दिन मतलब जो अपनी सेफ्टी करेगा सब तो वधिया हो जाएगा इस तो उपर कुछ नहीं है ठीक है जेड़ा एक मेरी गलता जे सेफ्टी नहीं करेगा घरों इतों आएगा अपने घर बोलता नहीं मास्क ना पाया बीमारी अपने घर लैके जाएगा परिवार को ना सारे चंगी है ये तो
ਸਰ ਕਰੋ ਆਪਣਾ ਨਾਮ ਸੁਣੋ ਮੇਰਾ ਨਾਮ ਜੀ ਦਮਨ ਸਿੰਘ ਸੋਢੀ ਹੈ ਜੀ ਹਾਂਜੀ ਜਿਹੜਾ ਸਰਕਾਰ ਕਰ ਰਹੀ ਹੈ ਮੈਂ ਇਹੀ ਚਾਹ ਰਹੀ ਹੈ ਜੀ ਲੋਕਡਾਊਨ ਦੁਬਾਰਾ ਲਗਾਉਣ ਦੀ ਇਹ ਚੱਲਣੀ ਚਾਹੀਦੀ ਹੈ ਜੀ ਕਿਉਂਕਿ ਜਿਹੜੇ ਜ਼ਰੂਰੀਮੰਦ ਆ ਉਹਨਾਂ ਨੂੰ ਤਾਂ ਆਉਣਾ ਚਾਹੀਦਾ ਜਿਹੜੇ ਨਜਾਇਜ਼ ਹੁੰਦੇ ਆ ਸਰਕਾਰ ਨੂੰ ਚਾਹੀਦਾ ਉਹਨਾਂ ਨੂੰ ਸਖ਼ਤ ਕਾਰਵਾਈ ਕਰਨੀ ਚਾਹੀਦੀ ਹੈ ਸਰ ਮੈਂ ਨਿੱਕੀ ਇੱਕ ਗੱਲ ਹੋਰ ਪੁੱਛਣਾ ਚਾਹੁੰਦਾ ਬਾਕੀ ਦੁਕਾਨਾਂ ਸਾਰਿਆਂ ਦੀ ਬੰਦ ਕਰਕੇ ਜੀ ਇਹ ਠੇਕੇ ਖੋਲ੍ਹੇ ਜਾ ਰਹੇ ਨੇ ਸਰਕਾਰ ਨੂੰ ਕਿੰਨੀ ਭੁੱਖ ਹੈਗੀ ਹੈ ਇਹ ਬਿਲਕੁਲ ਗਲਤ ਆ ਜੀ ਸਰਕਾਰ ਨੂੰ ਠੇਕੇ ਵੀ ਬੰਦ ਕਰਨੇ ਚਾਹੀਦੇ ਆ ਇਹਦੇ ਬਿਨਾਂ ਕਿਹੜਾ ਵੀ ਚੱਲਦਾ ਨਹੀਂ ਆ ਜੀ ਅਤੇ ਇਹ ਭਾਈ ਜਿਵੇਂ ਇੱਕ ਨਿੱਕੀ ਗੱਲ ਹੈਗੀ ਅਸੀਂ 9 ਵਜੇ ਤੱਕ ਉਹਨਾਂ ਨੇ ਕਰਫਿਊ ਲਾ ਦਿੱਤਾ ਬਾਹਰ ਨਹੀਂ ਹੋਵੇਗਾ ਉਹਦਾ ਚਲਾਣ ਹੈਗਾ ਸੰਡੇ ਨੂੰ ਪੂਰਾ ਕਰਫਿਊ ਲਗਾ ਦਿੱਤਾ ਗਿਆ ਕੋਈ ਬਾਹਰ ਨਹੀਂ ਹੋਵੇਗਾ ਚਲਾਣ ਹੋਵੇਗਾ ਜਿਹੜੇ ਮਾਸੀ ਪਾਏ ਉਹਨਾਂ ਦਾ 1000 ਰੁਪਇਆ 500 ਚਲਾ ਕੀਤਾ ਹੈ ਡੀ ਸੀ ਸਾਹਿਬ ਨੂੰ ਪੁੱਛਣਾ ਚਾਹੀਦਾ ਜਿਹੜੇ ਗਰੀਬ ਬੰਦੇ ਆ ਜੇ ਕਾਰੋਬਾਰ ਬੰਦ ਹੋਵੇ ਉਹ ਕਿੱਥੇ ਜਾਣਗੇ ਸਰ ਇਹ ਤਾਂ ਸਰਕਾਰਾਂ ਦੇ ਫੈਸਲੇ ਆ ਜੀ ਕੀ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਮੈਂ ਇਹ ਕਹਿੰਦੇ ਹਾਂ ਕਿ ਸਰਕਾਰਾਂ ਸੋਚਣ ਇਹਨਾਂ ਬਾਰੇ ਵੀ ਇਹਨਾਂ ਨੂੰ ਕੋਈ ਰੋਜ਼ਗਾਰ ਦੇਣ ਇੱਦਾਂ ਦਾ ਕਿ ਜਿਹੜਾ ਵੀ ਖਾ ਪੀ ਸਕਣ ਆਪਣਾ ਭਾਜੀ ਅੱਗੇ ਅੱਗੇ ਦਾ ਕਾਰੋਬਾਰ ਹੈਗਾ ਕਿ ਕਹਿੰਦੇ ਕਿ ਬੰਦੇ ਰੱਖੇ ਹੋਏ ਆ ਤੁਹਾਨੂੰ ਖੁਦ ਬੜਾ ਹੋਣਾ ਚਾਹੀਦਾ ਅਤੇ ਇੱਦਾਂ ਦੇ ਲੋਕਾਂ ਨੂੰ ਕੀ ਮੈਸੇਜ ਦਿਓਗੇ ਦੇਖੋ ਜੀ ਸਿਹਤ ਤੋਂ ਵੱਧ ਕੁਛ ਨਹੀਂ ਹੈ ਜੀ ਸਿਹਤ ਜ਼ਰੂਰੀ ਹੈ ਜੀ ਅਤੇ ਜਿਹੜੀ ਕਾਰੋਬਾਰ ਹੋਣਗੇ ਬੰਦ ਕਰਨਗੇ ਤਾਂ ਉਹਨਾਂ ਦੀ ਭਲਾਈ ਵੀ ਇਹਦੇ ਸਾਡੀ ਰਾਤੀ 9 ਵਜੇ ਕਰਫਿਊ ਲਗਾ ਦਿੱਤਾ ਗਿਆ ਕਿ ਪਬਲਿਕ ਮਗਰ ਜੇ ਕਰੋਨਾ ਇੰਨਾ ਫੈਲਿਆ ਹੋਇਆ ਕਿ ਲੋਕ ਖੁਦ ਨਹੀਂ ਮਾਸਕ ਲਾਉਂਦੇ ਦੇਖ ਕੇ ਦੁਸ਼ਮਣ ਆ ਗਿਆ ਜਿਹੜੇ ਮਾਸਕ ਲਾ ਗਏ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਲੋਕਾਂ ਨੂੰ ਕੀ ਮੈਸੇਜ ਦਿਓਗੇ ਥੈਂਕ ਯੂ ਜੀ ਪਿੰਡਾਂ ਜੀ ਗੌਰਮੈਂਟ ਸਾਡਾ ਹੀ ਸੋਚੂਗੀ ਸਾਰਾ ਕੁਝ ਸੋਚੂਗੀ ਤੇ ਠੀਕ ਹੈ ਕਿ ਨਹੀਂ ਹਾਂਜੀ ਓਕੇ ਥੈਂਕ ਯੂ ਕਿਹੜਾ ਆਏ ਹਾਂ ਤੁਹਾਨੂੰ ਪਤਾ ਵੀ ਹੈਗਾ ਕਿ ਲੋਕਡਾਊਨ ਜਿਹੜਾ ਹੈਗਾ ਉਹ ਹੈ ਹੀ ਗਿਆ ਮਗਰ ਜਿਹੜੇ ਜਿਹੜੇ ਸੰਡੇ ਨੂੰ ਲੋਕਡਾਊਨ ਹੈਗਾ ਕਰਫਿਊ ਹੈਗਾ ਜਿਹੜਾ 9 ਵਜੇ ਤੋਂ ਬਾਹਰ ਨਿਕਲੇਗਾ ਉਹਦਾ ਚਲਾਨ ਨਹੀਂ ਕੀਤਾ ਜਾਏਗਾ 9 ਵਜੇ ਕਰਫਿਊ ਲੱਗ ਜਾਣਾ ਹਰ ਸੰਡੇ ਨੂੰ ਅਤੇ ਅੱਜ ਤੋਂ ਵੀ ਚਾਲੂ ਹੋ ਗਿਆ ਹੈ 9 ਵਜੇ ਤੋਂ ਬਾਅਦ ਜੋ ਕੋਈ ਨਿਕਲੇਗਾ ਬਾਹਰ ਉਹਦੇ 'ਤੇ ਕਾਰਵਾਈ ਹੋਏਗੀ ਅਤੇ ਡੀ ਸੀ ਸਾਹਿਬ ਨੇ ਕਹਿਣਾ ਤੁਹਾਨੂੰ ਕੀ ਆਪਣੀ ਸੇਫਟੀ ਕਰਦੇ ਲੋਕਾਂ ਦੀ ਕੀ ਸੇਫਟੀ ਕਰੋਗੇ ਸੇਫਟੀ ਆਪਣੀ ਸੇਫਟੀ ਨਹੀਂ ਕਰਦੇ ਲੋਕਾਂ ਦੀ ਸੇਫਟੀ ਕੀ ਕਰੋਗੇ ਤੁਹਾਨੂੰ ਕੋਈ ਯੋਗੀ ਆਉਂਦੇ ਆ ਮਾਂ ਤੋਂ ਕਿਵੇਂ ਆਉਂਦੇ ਆ ਵੀ ਇਹ ਤੁਹਾਨੂੰ ਕਰੋਨਾ ਫੈਲਿਆ ਹੋਵੇ ਇਹ ਤੁਹਾਨੂੰ ਇਹ ਤੁਹਾਡਾ ਜ਼ਿੰਮੇਵਾਰ ਕੌਣ ਹੈ ਕਿਆ ਤੁਹਾਨੂੰ ਪਤਾ ਨਾ ਸੇਫਟੀ ਰੱਖੋ ਮਾਸਕ ਪਾ ਕੇ ਰੱਖੋ ਸੇਫਟੀ ਮਾਸਕ ਲਾ ਕੇ ਰੱਖਿਆ ਤੁਹਾਨੂੰ ਬਸ ਜੁਰਮਾਨਾ ਹੈਗਾ 500 ਰੁਪਈਆ ਡੀ ਸੀ ਸਾਹਿਬ ਜੇ ਅਗਲੇ ਤੁਰਦਾ ਫਿਰਦਾ ਵੀ ਹੋਵੇ 500 ਰੁਪਏ ਜੁਰਮਾਨਾ ਹੈਗਾ ਮਾਸਕ ਦਾ ਅਤੇ ਖੁਦ ਦੀ ਭੇਠੇ ਮਾਸਕ ਲਾ ਕੇ ਪੀਲੀ ਦੇਖੋ ਜੀ ਐਂ ਦੇਖੋ ਕੰਮ ਕੋਈ ਕਰ ਦੇਵੇ ਨਹੀਂ ਕਰ ਦੇਵੇ ਸਰਕਾਰ ਨੇ ਕਿਹਾ ਕਿ ਮਾਸਕ ਪਾ ਕੇ ਰੱਖੋ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਸਾਰੇ ਪੀ ਹੋਣੇ ਦੇਖੋ ਬੱਸਾਂ ਟਿਕਟਾਂ ਕਰ ਦਿਓ ਕੁਛ ਕਰ ਦਿਓ ਜੇ ਕੋਈ ਕਸਟਮਰ ਨਹੀਂ ਆਉਂਦਾ ਮਾਸਕ ਨਹੀਂ ਪਾ ਜਾਂਦਾ ਉਹਦਾ ਜਿੰਨਾ ਦੇ ਦੁਕਾਨਦਾਰ ਹੀ ਹੋਊਗਾ ਤਾਂ ਬਾਹਰ ਆਊਗਾ ਤੋ ਹੁਣ ਕੀ ਲੋਕਾਂ ਨੂੰ ਕੀ ਮੈਸੇਜ ਦਿਓਗੇ ਫਿਰ ਤੁਸੀਂ ਆਪਣੀ ਸੇਫਟੀ ਕਿਉਂ ਨਹੀਂ ਆਪਣੀ ਸਰੀਰ ਨਾਲ ਕਿਹੜੀ ਚੀਜ਼ ਚੰਗੀ ਹੈ ਜੇ ਤੁਸੀਂ ਦੱਸੋ ਮਗਰ ਤੁਹਾਨੂੰ ਇੰਨਾ ਕਿੰਨਾ ਕਰੇ ਰਾਤੀ 9 ਵਜੇ ਜਿਹੜਾ ਬਾਹਰ ਨਿਕਲਿਆ ਉਹਦੇ ਚਲਾਨ ਹੋ ਗਿਆ ਕਰੋਨਾ ਹਜੇ ਤੱਕ ਗਿਆ ਨਹੀਂ ਹੈਗਾ ਅਤੇ ਲੋਕਾਂ ਨੂੰ ਕਿਹਾ ਆਪਣੀ ਸੇਫਟੀ ਰੱਖੋ ਸਭ ਰੱਖੋ ਮਗਰ ਲੋਕ ਫਿਰ ਵੀ ਬਾਹਰ ਨਿਕਲਦੇ ਆ ਸੰਡੇ ਨੂੰ ਪੂਰਾ ਕਰਫਿਊ ਲਗਾਇਆ ਗਿਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਵਧੀਆ ਗੱਲ ਹੈ ਜੀ ਸੰਡੇ ਨੂੰ ਜਿਹੜਾ ਕਰਫਿਊ ਲਗਾਇਆ ਵਧੀਆ ਗੱਲ ਹੈ ਥੋੜ੍ਹੀ ਸੇਫਟੀ ਰਹੇਗੀ ਜਿਹੜੀ ਇਹ ਦੇਖਣਾ ਰਾਤੀ 9 ਵਜੇ ਕਰਫਿਊ ਲਾਇਆ ਗਿਆ ਲੋਕ ਬਾਹਰ ਨਹੀਂ ਨਿਕਲਣਗੇ ਉਹਦੇ ਬਾਰੇ ਉਹਦੇ ਵਾਸਤੇ ਚਲਾਨ ਕਟਾਇਆ ਰੱਖਣਾ ਇਹ ਦੁਕਾਨਾਂ ਹੀ ਹੈ ਬਾਕੀ ਸਾਰੀਆਂ ਦੁਕਾਨਾਂ ਦੁੱਧਰੀਆਂ ਦਵਾਈਆਂ ਰਹੀਆਂ ਹਾਂਜੀ ਪੁਲਿਸ ਕਿੰਨੀ ਕੁ ਮਦਦ ਕਰੇਗੀ ਚੱਕਾ ਨਹੀਂ ਤੁਸੀਂ ਮੇਰਾ ਆਪ ਡੀ ਸੀ ਸਾਹਿਬ ਨੇ ਕਿਹਾ ਜੀ ਪਬਲਿਕ ਪਹੁੰਚ ਵੀ ਨਹੀਂ ਕਰਾਉਣੀ ਬਾਹਰ ਵੀ ਖੁਦ ਵੇਚ ਦਿਓ ਸੰਧਿਆ ਜਿਹੜੀ ਲੋਕਾਂ ਦਾ ਲੱਗ ਜਾਂਦਾ ਆਪ ਹੀ ਚਾਹੀਦਾ ਜੀ ਅਸੀਂ ਆਪਣੇ ਘਰ ਰਹੇ ਹਾਂ ਬਾਕੀ ਜਿਹੜਾ ਕਾਰੋਬਾਰ ਆਪਣੇ ਕਾਰੋਬਾਰ ਵਾਸਤੇ ਬਾਹਰ ਨਿਕਲਿਆ ਜਾਵੇ ਬੜੇ ਲੋਕ ਬੇਨਤੀ ਵੀ ਕਰ ਰਹੇ ਆ ਕੰਮ ਤੋਂ ਬਗੈਰ ਬਾਹਰ ਨਿਕਲ ਰਹੇ ਆ ਗੱਲ ਕਰ ਅੱਜ ਦੇ ਲੋਕਾਂ ਨੂੰ ਕੀ ਮੈਸੇਜ ਦਿਓਗੇ ਅੱਜ ਦੇ ਲੋਕਾਂ ਨੂੰ ਉਹੀ ਮੈਸੇਜ ਦਿੰਦਾ ਜਿਹੜੀ ਸ਼ਨੀਵਾਰ ਲੱਗੇ ਸੰਡੇ ਨੂੰ ਲੱਗੇਗਾ ਹਾਂ ਸੰਡੇ ਨੂੰ ਲੱਗੇਗਾ ਹਾਂ ਗੱਲ ਆਪਣੇ ਅੰਦਰ ਹੀ ਰਹਿਣ ਸਾਰੇ
ਇਹਨਾਂ ਨੇ ਕਰਤਾ ਜੀ ਸਮੇਂ ਨੂੰ ਪੂਰਾ ਦਿਨ ਕਰਫੂ ਰਹੇਗਾ ਬਿਜਲੀ ਜਿਹੜਾ 9 ਵਜੇ ਤੋਂ ਬਾਅਦ ਹੋਵੇਗਾ ਉਹਦਾ ਚਲਾਨ ਵੀ ਕਰੇਗਾ ਕੋਈ ਫਾਲਤੂ ਬੰਦਾ ਬਾਹਰ ਨਹੀਂ ਘੁੰਮੇਗਾ ਇਹਦੇ ਬਾਰੇ ਕੀ ਕਹਿੰਦੇ ਹੋ मास्क नहीं पाए ये सरकार कहनी भी रही है कि आपकी हवाई साफ करो ये जो हम देखो मास्क नहीं पाए और जो सालू कोरोना है और जिम्मेवार कौन है कई बंद आऊँ कभी लाल मास्क थोड़ी गल मास्क आना उसे कदम नहीं आना पता यही मैं कल गल कर रहा कदम गल करता पाया कल गल करता पाया मेरा गल कर रहे हो मैं थले करके दे देना कि हो जाओ अरे मन भी पता होगा पता नहीं ਤੁਹਾਡਾ ਨਾਂ ਕੀ ਜੀ ਤੁਹਾਨੂੰ ਜੀ ਤੁਹਾਨੂੰ ਪਤਾ ਵੀ ਹੈਗਾ ਕਿ ਆਪਣੀ ਸੇਫਟੀ ਦੇਖੋ ਮਾਸਕ ਨਹੀਂ ਤੁਸੀਂ ਪਾਇਆ ਆ ਕੋਈ ਕਸਟਮਰ ਵੀ ਆਉਂਦਾ ਹੁਣ ਤੁਸੀਂ ਖੁਦ ਨਹੀਂ ਜਾ ਸਕਦੇ ਤੁਸੀਂ ਖੁਦ ਹੀ ਆਪਣੀ ਸੇਫਟੀ ਦੇਖੀ ਲੋਕਾਂ ਦੀ ਸੇਫਟੀ ਰੱਖੋਗੇ ਦੱਸੋ ਸਰ ਬੋਲੋ ਨਾ ਅੱਜ ਕੱਲ੍ਹ ਕਰੋਨਾ ਫੈਲਿਆ ਤਾਂ ਜ਼ਿੰਮੇਵਾਰ ਕੌਣ ਹੋਏਗਾ ਬੋਲੋ ਸਰ ਕਹਾਂਗੇ ਨਹੀਂ ਸਰ ਬੋਲੋ ਨਾ ਹੁਣ ਜਿਹੜੇ ਗੱਡੀਆਂ ਜਿਹੜੇ ਮਾਸਕ ਪਾਇਆ 500 ਦਾ ਚਲਾਨ ਕਰ ਦੇਵੇ ਪੁਲਿਸ ਵਾਲੇ ਅਤੇ ਹੁਣ ਜੇ ਦੁਕਾਨਾਂ ਵਾਲੇ ਮਾਸਕ ਪਾਇਆ ਉਹਨਾਂ ਚਲਾਉਣੇ ਹੋਣਗੇ ਦੱਸੋ ਨਾ ਡੀਸੀ ਸਾਹਿਬ ਨੇ ਕਿਹਾ ਜਿਹਨੇ ਮਾਸਕ ਨਹੀਂ ਪਾਇਆ ਚਲਾਨ ਹੋਏ ਮੈਂ ਤੁਹਾਨੂੰ ਦੋ ਗੱਲਾਂ ਹੋਰ ਪੁੱਛਣਾ ਚਾਹੁੰਦਾ ਵਾਂ ਜਿਹਨੇ ਲੋਕਡਾਊਨ ਹੈਗਾ ਸੰਡੇ ਨੂੰ ਪੂਰਾ ਦਿਨ ਕਰਫਿਊ ਲਗਾ ਦਿੱਤਾ ਗਿਆ ਠੀਕ ਹੈ 8 ਵਜੇ ਤੱਕ ਦੁਕਾਨਾਂ ਸਾਰੀਆਂ ਬੰਦ ਰਹਿਣਗੀਆਂ ਠੀਕ ਜੀ ਉਸ ਤੋਂ ਬਾਅਦ ਸਿਰਫ 9 ਵਜੇ ਬਾਹਰ ਨਿਕਲੇਗਾ ਔਰ ਜੇ ਚਲਾਨ ਹੋਏਗਾ ਕੋਈ ਵੀ ਨਹੀਂ ਬੰਦਾ ਬਾਹਰ ਨਿਕਲਦਾ ਰਾਤ ਦੇ 9 ਵਜੇ ਤੋਂ ਬਾਅਦ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਰਾਤੀ 9 ਵਜੇ ਤੋਂ ਬਾਅਦ ਕੋਈ ਬੰਦਾ ਹੀ ਨਹੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਚਲਾਨ ਹੋਏਗਾ ਕਿ ਨਹੀਂ ਇਹ ਤੁਹਾਨੂੰ ਪਤਾ ਹੋਏਗਾ ਸਭ ਕੁਝ ਹੋਏਗਾ ਫਿਰ ਤੁਸੀਂ ਆਪਣੀ ਸੇਫਟੀ ਕਿਉਂ ਨਹੀਂ ਰੱਖਦੇ ਹੁਣ ਮੈਸੇਜ ਕੀ ਦੇਣਾ ਚਾਹੁੰਦੇ ਲੋਕਾਂ ਨੂੰ ਬੋਲੋ ਭਾਜੀ ਤੁਸੀਂ ਆਪਣੀ ਸੇਫਟੀ ਦੇ ਲੋਕਾਂ ਨੂੰ ਮੈਸੇਜ ਦਿਓ ਨਾ ਕਿ ਮਾਸਕ ਨੂੰ ਪਾ ਕੇ ਰੱਖੋ ਕਿ ਨਹੀਂ ਬੋਲੋ ਇਹਦੇ ਬਾਰੇ ਇਹੀ ਹੈਗਾ ਜਿਹੜਾ ਇਹਦੇ ਨਾਲ ਡਿਸੀਜਨ ਲਿਆ ਐਤਵਾਰ ਬੰਦ ਦਾ ਬਾਕੀ ਦੁਕਾਨਾਂ ਸਾਰੀਆਂ ਬੰਦ ਆ